कई कागज देते भी आ थोड़े कागज सही पाए जाते हैं वो साडे कोले दस्तखत कीत्या आरओ साहबाना दियां अर्जियां ने जिहड़ियां वो उन्होंने लाइया कई थावां ते पता लग्या है कि साडे लोगों नूं कहदा भी थोड़े कागज वापस ले ले तुसी साडे किसी भी व्यक्ति ने कागज वापस नहीं लाए कई थावां ते जिथे ये गल कहिंदे उत्थे इन्हां ने साडे पटीशनरां दे सरपंचां दे ते मैंबर पंचायत वालियां दे दस्तखत मार के इन्हां दे आरओ जां इन्हां दे लीडरां ने एसटीएम ने आरओ साहबाना ने जो कि असीं तां कागज उन्हां नूं दित्ते सी ते दस्तखत जाली मार के विड्रॉ कर लिया। हुण असीं इहदे खिलाफ एफीडेविट तैयार कीता है भी साडे किते दस्तखत नहीं विड्रॉ ते कोई जेड़े दो चार केस है सारे नहीं इहो जे केस असीं इह कहा कि जिन्हां ने कागज साडे खुरद बुरद कीते है जां जिहड़े आसे पासे करते ते कहता भी इह हुण इन्हां दे कागज नहीं सही पाए गए इस करके दूजियां नूं 30 पंचायतां नूं जेतू करार देता। कल धरना लाया सी जिथे एमएस जग्गी आए से ऑब्जर्वर ते उन्होंने कहा कि चंडीगढ़ रिकॉर्ड मंगाया है कल दे आरओ साहबान ते एसडीएम चंडीगढ़ दे विच है ये साडे बंदे उत्थे बैठे है नाल ते नाल ही साडा हाई कोर्ट दे विच असीं इन्हां सारे पटीशनरां दीआं पटीशनां दायर होईआं साडा माण वकील ने कीतीआं अज एक एक बंदे दी अड्ड अड्ड पटीशन दायर करनी पैंदी है और फैसला सच्चे पातशाह आएगा। लेकिन असीं इत्थे आए हां धारा 316/238/173 भारतीय न्याय 2023 अते धारा 134 लोक प्रतिनिधि एक्ट 1951 अधीन कार्रवाई की जावे। साडी दरखास्त है इन्हां 67 पटीशनरां दी डिप्टी कमिश्नर राजेश कुमार एसडीएम रिटर्निंग अफसर किदड़वा ते सहायक रिटर्निंग अफसर किदड़वा जिन्हां वल्लों जिहड़े जिहड़े व्यक्ति दे कागज जिहड़े आरओ ने रद्द कीते है ते एसडीएम ने करवाए है ते डीसी ने करवाए है डीसी दे एसडीएम दे ते आरओ दे खिलाफ और जिन्हां ने जाली दस्तखत कीते है उन्हां ते 420/467/471 दा पुलिस मुकदमा दर्ज करे ते उह अर्जियां लैके असीं एसएसपी कोले साहब कोले आए हां जे इन्हां ने मुकदमा दर्ज ना कीता तेरी पड़ताल करन तां फिर पुलिस नाल वी लड़ाई लड़ांगे क्योंकि साडा हक है जदों कोई व्यक्ति अपनी अर्जी दिंदा ते फर्स्ट इंफॉर्मेशन रिपोर्ट ते एफआईआर कटी जानी चाहिए है। साडी मंग है डीसी ते साडी मंग है एसडीएम ते रिटर्निंग अफसर ते जेड़ा ओरे नाल एआरओ आ ओरे ते परचा दर्ज होना चाहिए है। और इस तों बाद यही असी जिहड़ी एक साडे कोले हक है कि जे पुलिस थोड़ी एफआईआर नहीं कटदी ते फिर असी इसे एफआईआर दे अधीन इसे एप्लीकेशन दे अधीन असी सिविल कोर्ट दा रुख भी करांगे अदालत दा तां जो इहो जे बंदिआं ने जिन्हां ने पंजाब दे विच हुड़दम मचाया है जिन्हां ने पंजाब दे विच धक्केशाही कीती है इन्हां अफसरां दीआं इन्हां दे परचे करा के आने वाले समय च 1.5 साल इन्हां दीआं नौकरियां तो बर्खास्त करके इन्हां तो जिहड़ी तनखाह लई है वह कट के और इन्हां दी डिपार्टमेंटल इनकुआरी करके इन्हां नूं बंदे दा पुत बनाउण दा काम करना है जिहड़ा इह भुलेखे च तुरिया फिरदा डीसी। सो जिहड़ा असीं डीसी दा बड़ा सम्मान करदे सी इह डीसी दी अहुदे दा बथेरे डीसी चंगे है
ਇਹਦੂ ਪਹਿਲਾਂ ਸੂਤਨ ਸੀਗਾ ਮਰਦ ਆਦਮੀ ਸੀ ਡਿਪਟੀ ਕਮਿਸ਼ਨਰ ਇਹਨਾਂ ਨੇ ਬਦਲੇ ਹੀ ਤਾਂ 3 ਮਹੀਨਿਆਂ ਬਾਅਦ ਕੰਮ ਡਾਇਰੈਕਟ ਆਈਐਸ ਐਸਐਸਪੀ ਹੁਣ ਤੱਕ ਦੀ ਐਸਐਸਪੀ ਦੀ ਭੂਮਿਕਾ ਬੜੀ ਚੰਗੀ ਹੈ ਮੈਂ ਸਾਰੇ ਪੁਲਿਸ ਵਾਲਿਆਂ ਨੂੰ ਮਾੜਾ ਕਹਿ ਦਿਆਂ ਐਸਐਸਪੀ ਫਿਰੋਜ਼ਪੁਰ ਦੀ ਭੂਮਿਕਾ ਬੜੀ ਚੰਗੀ ਹੈ ਲੇਕਿਨ ਡੀਐਸਪੀ ਚੀਰਾ ਦੀ ਭੂਮਿਕਾ ਬਹੁਤ ਮਾੜੀ ਸੀ ਐਸਡੀਐਮ ਹੋਰ ਐਸਡੀਐਮ ਦੀ ਭੂਮਿਕਾ ਚੰਗੀ ਹੈ ਲੇਕਿਨ ਜਿਹੜਾ ਐਸਡੀਐਮ ਗਿੱਦੜਵੇ ਲੱਗਿਆ ਤਹਿਸੀਲਦਾਰ ਤੋਂ ਸਰਪਲਸ ਦੀਆਂ ਜ਼ਮੀਨਾਂ ਵਾਲੇ ਸਾਰੇ ਕੇਸ ਖੋਲੂੰਗਾ ਰਾਜਾ ਹੋਣੇ ਤੇ ਇਹ ਵੀ ਜਿਹੜਾ ਤਹਿਸੀਲਦਾਰ ਤੋਂ ਐਸਡੀਐਮ ਤੇ ਫੇਰ ਬਣੇ ਹੈ ਤੇ ਡੀਸੀ ਤੇ ਮਾਨਸਾ ਵਾਲੇ ਸਾਰੇ ਕਿਸੇ ਖੋਲੂੰਗਾ ਸੋ ਮੇਰੇ ਕਹਿਣ ਤੋਂ ਪਾਵੇ ਹੈ ਅਸੀਂ ਲੜਾਈ ਲੜਾਂਗੇ ਔਰ ਅੰਤਿਮ ਚਰਨ ਤੱਕ ਲੜਾਈ ਲੜਾਂਗੇ ਇਸ ਤੋਂ ਬਾਅਦ ਐਸਾ ਕੰਮ ਕਰਾਂਗੇ ਕਿ ਕੋਈ ਅਫਸਰ ਉਸ ਤੋਂ ਬਾਅਦ ਜੁਰਤ ਨਾ ਕਰੇ ਜਨਤਾ ਦੇ ਨਾਲ ਔਰ ਚੁਣੇ ਹੋਏ ਲੋਕਾਂ ਦੇ ਨਾਲ ਧੱਕਾ ਕਰਨ ਦੀ ਯਾਰ ਐਮਐਲਏ ਮੰਤਰੀਆਂ ਨੂੰ ਤਾਂ ਸੜਕ ਦੇ ਬਾਹਰ ਰੱਖਿਆ ਇਹਨਾਂ ਨੇ ਤੇ ਤਹਿਸੀਲਦਾਰ ਤੇ ਐਸਡੀਐਮ ਨੇ ਸਮਝਦੇ ਕੀ ਆਪਦੇ ਆਪ ਨੂੰ ਇਹ ਆਏ ਨੀ ਕੱਲ ਤੇ ਤਾਂ ਐਸਐਸਪੀ ਮੁਕਤਸਰ ਸਾਹਿਬ ਨੇ ਬਚਾ ਲਏ ਤੇ ਨਹੀਂ ਇਹਨਾਂ ਦੀ ਉੱਥੇ ਇਹਨਾਂ ਨੂੰ ਵੇਖੀ ਜਾਂਦੀ ਫਿਰ ਜੋ ਮਰਜ਼ੀ ਹੁੰਦਾ ਫਿਰ ਪਰਚਾ ਹੀ ਹੋਣਾ ਸੀ ਖੂਨ ਕਦੋਂ ਕਰਦਾ ਬੰਦਾ ਮਰਡਰ ਕਦੋਂ ਕਰਦਾ ਮਰਡਰ ਉਦੋਂ ਕਰਦਾ ਜਦੋਂ ਬੰਦੇ ਦੀ ਪੱਗ ਨੂੰ ਹੱਥ ਪਾ ਲਿਆ ਜਾਂਦਾ ਹੁਣ ਤੁਹਾਡੀ ਕੋਈ ਪੱਗ ਨੂੰ ਹੱਥ ਪਾਵੇ ਗੁਲਾਮੇ ਨੂੰ ਹੱਥ ਪਾਵੇ ਫਿਰ ਬੰਦੇ ਕੋਲੇ ਕੋਈ ਚਾਰਾ ਨਹੀਂ ਹੁੰਦਾ ਸੋ ਇਹਨਾਂ ਨੂੰ ਰਾਤ ਨੂੰ ਜੇ ਡੋਲੀ 2 ਸਾਲ ਰਾਜਾ ਵੜਿੰਗ ਦੇ ਸੁਪਨੇ ਨਾ ਹੋਣ ਤੇ ਰਾਜਾ ਵੜਿੰਗ ਦਾ ਨਾਂ ਬਦਲ ਜੋ ਰੇਲੀ ਇਹ ਤਰੀਕਾ ਹਜੇ ਅਸੀਂ ਹਾਈਕੋਰਟ ਚ ਵੀ ਪਾਵਾਂਗੇ ਇਹ ਪਟੀਸ਼ਨ ਦਾ ਕਾਰਜਭਾਰ ਕਰਨ ਲਈ ਹੈ ਵੀ ਇਹਨਾਂ ਦੇ ਕਾਰਵਾਈ ਕਰੋ ਇਹਨਾਂ ਨੇ ਕਾਗਜ਼ ਸਾਡੇ ਖੁਰਦ ਬੁਰਦ ਕੀਤੇ ਹੈ ਉਹ ਫਿਰ ਹਾਈਕੋਰਟ ਜਾਵਾਂਗੇ ਸੋ ਹੁਣ ਅਸੀਂ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਆਏ ਹਾਂ ਤੇ ਆਪਣੀਆਂ ਅਰਜ਼ੀਆਂ ਦੇਵਾਂਗੇ ਇਹਨਾਂ ਦੇ ਨੰਬਰ ਲਵਾਵਾਂਗੇ ਤੇ ਮੇਰੀ ਬੇਨਤੀ ਹੈ ਪੱਤਰਕਾਰ ਸਾਥੀਆਂ ਨੂੰ ਇਹ ਸਾਰੇ ਪਟੀਸ਼ਨਰ ਬਾਈ ਤੁਹਾਨੂੰ ਧੱਕੇ ਨਾਲ ਲਿਆਂਦਾ ਗਿਆ ਕਿ ਆਪ ਆਏ ਹੋ ਆਪਦੀ ਮਰਜ਼ੀ ਨਾਲ ਅਰਜ਼ੀ ਦੇਣ ਆਏ ਹੋ अंदर मिलाऊंगा 2 मिनट सुनो थोड़ा अड्ड केस है ब्रिंग साहब ब्रिंग साहब एसएसपी ऑफिस पहुंचे हो की करना चाहते हो हां जी एसएसपी ऑफिस पहुंचे हैं ਅਸੀਂ 60 ਪਟੀਸ਼ਨਰ ਜਿਨ੍ਹਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਇਹਨਾਂ ਦੇ ਕਾਗਜ਼ ਸਹੀ ਪਾਏ ਗਏ ਸਾਡੇ ਕੋਲ ਆਰਓ ਰਿਟਰਨਿੰਗ ਆਫੀਸਰ ਦੀਆਂ ਰਸੀਦਾ ਹੈਗੀਆਂ ਨੋਮੀਨੇਸ਼ਨ ਦਾਖਲ ਕਰਨ ਦੀ ਰਸੀਦ ਹੈ ਫਿਰ ਇਹਨਾਂ ਦੇ ਕਾਗਜ਼ ਸਹੀ ਪਾਏ ਗਏ ਉਹ ਰਸੀਦ ਸਾਡੇ ਕੋਲੇ ਹੈ और कुछ लोगों ਨੂੰ ਕਹਿਤਾ ਵੀ ਤੁਹਾਡੇ ਕਾਗਜ਼ ਵਿਡਰਾਅ ਕਰ ਲਏ ਗਏ ਵੀ ਤੁਸੀਂ ਵਿਡਰਾਅ ਕਰ ਲਏ ਜਿਨ੍ਹਾਂ ਨੇ ਇਹ ਗੱਲ ਕਹਿੰਦੇ ਉਹ ਐਫੀਡੇਵਿਟ ਦੇਣ ਆਏ ਹਨ ਕਿ ਅਸੀਂ ਕੋਈ ਕਾਗਜ਼ ਵਿਡਰਾਅ ਨਹੀਂ ਕੀਤਾ ਇਹਨਾਂ ਨੇ ਫੋਰਜਰੀ ਦਸਤਖਤ ਕਰਾ ਕੇ ਜਾਂ ਕਰਕੇ ਇਹਨਾਂ ਆਰਓ ਸਹਿਬਾਨਾਂ ਨੇ ਕਿਉਂਕਿ ਜਾਤਾ ਉਹਨੂੰ ਬੁਲਾਉਂਦੇ ਕਿ ਤੂੰ ਵਿਡਰਾਅ ਕਰਨਾ ਚਾਹਣਾ ਹੈ ਤੇਰੇ ਦਸਤਖਤ ਹੈ ਇਹਨਾਂ ਨੇ ਉਹ ਵਾਪਸ ਲੈ ਲਏ ਉਹ ਰਾਤ ਨੂੰ 4 ਵਜੇ ਇਹਨਾਂ ਨੇ ਲਿਸਟਾਂ ਲਈਆਂ ਸਾਡੀ ਇਹ ਮੰਗ ਹੈ ਕਿ ਆਰਓ ਤੇ ਏਆਰਓ ਤੇ ਐਸਡੀਐਮ ਤੇ ਡੀਸੀ ਰਲੇ ਨੇ ਇਹਨਾਂ ਨੇ ਫੋਰਜਰੀ ਕੀਤੀ ਹੈ ਕਾਗਜ਼ਾਂ ਨਾਲ ਛੇੜਛਾੜ ਕੀਤੀ ਹੈ ਖੁਰਦਬੁੱਧ ਕੀਤੀ ਹੈ ਇਹ ਮੈਂ ਤੁਹਾਨੂੰ ਧਾਰਾ ਵੀ ਦੱਸੀ ਇਹ ਜਿਹੜੀ ਪ੍ਰਤੀਨਿਧੀ ਐਕਟ ਹੈ 1951 ਉਹਦੀ ਧਾਰਾ ਦੇ ਖਿਲਾਫ ਗੱਲ ਹੈ ਇਹਨਾਂ ਅਫਸਰਾਂ ਤੇ ਸਾਡੇ ਕੋਲ ਜੱਜਮੈਂਟ ਵੀ ਹੈਗੀ ਹੈ ਇਹਨਾਂ ਅਫਸਰਾਂ ਤੇ ਮੁਕੱਦਮਾ ਦਰਜ ਕਰਕੇ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਾਡੀ ਜਿਹੜੀ ਮੰਗ ਹੈ ਸਾਡਾ ਹੱਕ ਹੈ ਫਸਟ ਇਨਫੋਰਮੇਸ਼ਨ ਰਿਪੋਰਟ ਡੀਸੀ ਦੇ ਖਿਲਾਫ ਐਸਡੀਐਮ ਦੇ ਖਿਲਾਫ ਪਰਚਾ ਆਰਓ ਦੇ ਖਿਲਾਫ ਪਰਚਾ ਦਰਜ ਕਰਨ ਕ੍ਰਿਮੀਨਲ ਪ੍ਰੋਸੀਡਿੰਗਸ ਚਲਾਉਣ ਤੇ ਉਹਦੀ ਇਨਕੁਆਇਰੀ ਕਰਨ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੇ ਜਿਹੜੇ ਕਾਗਜ਼ਾਂ ਦੀ ਕਹਿੰਦੇ ਵੀ ਹੈਣੀ ਸੀ ਜੇ ਤਾਂ ਅਸੀਂ ਉਹ ਕਾਗਜ਼ ਪ੍ਰੋਵਾਈਡ ਕਰਤਾ ਪੁਲਿਸ ਨੂੰ ਇਹਦਾ ਮਤਲਬ ਤਾਂ ਇਹਨਾਂ ਨੇ ਕਾਗਜ਼ ਸਾਡੇ ਛੇੜੇ ਜੇ ਇਹਨਾਂ ਨੇ ਕਿਹਾ ਵੀ ਦਸਤਖਤ ਸਾਡੇ ਆ ਵਿਖਾ ਦੇਣ ਸਾਥੋਂ ਐਫੀਡੇਵਿਟ ਲੈਣ ਸੋ ਇਸ ਕਰਕੇ ਇਹਨਾਂ ਨੇ ਦੁਰਵਰਤੋਂ ਕੀਤੀ ਆਪਦੇ ਅਹੁਦੇ ਦੀ ਇਹਨਾਂ ਦੇ ਪਰਚਾ ਦਾ ਕਰਾਉਣਾ ਹਾਈ ਕੋਰਟ ਨੇ ਇੱਕ ਵਾਰੀ ਇਲੈਕਸ਼ਨ ਡਿਸਮਿਸ ਕਰਤੇ ਕੁਝ ਪਿੰਡਾਂ ਦੇ ਵਿੱਚ ਸਾਡਾ ਇਸ ਤੋਂ ਅੱਗੇ ਵੀ ਕੁਝ ਚਾਹੁੰਦੇ ਹੋ ਵੀ ਕਾਰਵਾਈ ਹੋ 250 ਪਿੰਡਾਂ ਦੇ ਪੰਚਾਇਤਾਂ ਦੇ ਹਜੇ ਅਸੀਂ ਨੋਟੀਫਿਕੇਸ਼ਨ ਨੂੰ ਵੀ ਚੈਲੰਜ ਕਰਨਾ ਜਿਹੜਾ ਨੋਟੀਫਿਕੇਸ਼ਨ ਇਹਨੇ ਕਿਹਾ ਸਿੰਬਲ ਨਹੀਂ ਲੈ ਸਕਦਾ ਉਹ ਗਲਤ ਕੀਤਾ ਮੈਂ ਉਹਨੂੰ ਵੀ ਚੈਲੰਜ ਕਰੂੰਗਾ ਇੱਕ ਅੱਧੇ ਦਿਨ ਚ ਅੱਜ ਵੀ ਸਾਡੀਆਂ ਪਟੀਸ਼ਨਾਂ ਜਿਹੜੀਆਂ ਖਿੜਕੀਆਂ ਵਾਲਾ ਸਾਡਾ ਪਿੰਡ ਚੋਣ ਰੱਦ ਹੋ ਗਿਆ
ਗਿੱਦੜਬਾਦੀ ਜੀਰੇ ਦੀਆਂ ਹੋ ਗਈਆਂ ਇਹ ਲੋਕਾਂ ਨੂੰ ਰਾਹਤ ਮਿਲੀ ਹੈ ਲੇਕਿਨ ਹਜੇ ਮੇਰੇ ਖਿਆਲ 10,000 ਐਪਲੀਕੇਸ਼ਨ ਪੈਂਡਿੰਗ ਹੈ ਅੱਜ ਹੋਰ ਸਾਡੇ ਗਿੱਦੜਬਾਦੀਆਂ 60 ਪਟੀਸ਼ਨਰ ਲੱਗੀਆਂ ਸੋ ਮੈਨੂੰ ਉਮੀਦ ਹੈ ਮਾਨਯੋਗ ਅਦਾਲਤ 'ਤੇ ਕਿ ਉਹ ਨਿਰਪੱਖ ਫੈਸਲਾ ਹੋਣਗੀਆਂ ਇਹ ਚੋਣਾਂ ਦੁਬਾਰੇ ਇਹਦਾ ਕੋਈ ਸਿਸਟਮ ਬਣਾਉਣਾ ਚਾਹੀਦਾ ਔਨਲਾਈਨ ਹੋਵੇ ਫਾਰਮ ਭਰਨਾ ਕਿਉਂਕਿ ਜਾਣ ਹੀ ਨਹੀਂ ਦਿੱਤਾ ਜਾ ਰਿਹਾ ਇਹ ਕੋਈ ਕਿੰਨਾ ਕੁ ਚਿਰ ਇਹ ਕੰਮ ਚੱਲੂਗਾ ਸੋ ਬਦਲਾਵ ਦੀ ਸਰਕਾਰ ਨੇ ਜਿਹੜਾ ਇਹ ਇਲੈਕਸ਼ਨ ਹੈ ਇਹ ਤਾਂ ਭਗਵੰਤ ਮਾਨ ਸਾਹਿਬ ਨੇ ਆਪ ਅਤੇ ਉਹਨਾਂ ਦੇ ਅਹਿਲਕਾਰਾਂ ਨੇ ਟੈਲੀਫੋਨ ਕਰਕੇ ਕਿਉਂਕਿ ਜਿਹੜਾ ਡੀ ਸੀ ਹੈ ਉਹਦੇ ਪੈਰ ਪੂਰ ਹੈ ਨਹੀਂ ਉਹ ਤਾਂ ਸਤਨਾਮ ਦਾ ਟੇਸ਼ਨ ਹੈ ਕਿਉਂਕਿ ਮੈਂ ਵੇਖਿਆ ਉਹ ਜੇ ਕੋਈ MLA ਆ ਜਾਏ ਆਮ ਆਦਮੀ ਪਾਰਟੀ ਦਾ ਫੋਟੋ ਐਂ ਕਰਕੇ ਖਿਚਾਉਂਦਾ ਵਿੱਚ ਦੀ ਮੂੰਹ ਵੜ ਕੇ ਕਿ ਮੈਂ ਰਹਿ ਨਾ ਜਾਵਾਂ ਕਿਉਂਕਿ ਪਹਿਲੀ ਵਾਰੀ ਡੀ ਸੀ ਲੱਗਿਆ ਸੋ ਕਾਰਨਾਮੇ ਅਤੇ ਕਿੱਸੇ ਆਉਣ ਵਾਲੇ ਸਮੇਂ 'ਚ ਵੀ ਅਜ਼ਾਕਰ ਕਰੂੰਗਾ ਉਹਨਾਂ ਦੇ ਮੈਂ ਈਵਨ SDM ਦੇ ਵੀ ਇਹਨਾਂ ਲੋਕਾਂ ਨੇ ਧੋਖਾ ਕੀਤਾ ਸੋ ਇਸ ਕਰਕੇ ਅਸੀਂ ਸਾਨੂੰ ਪੂਰਨ ਉਮੀਦ ਹੈ SSP 'ਤੇ ਔਰ ਸਾਨੂੰ ਚੰਗਾ ਬੰਦਾ ਲੱਗਿਆ SSP ਇੱਥੋਂ ਦਾ ਉਹਨੇ ਲਾਅ ਐਂਡ ਆਰਡਰ ਦੀ ਸਥਿਤੀ 'ਤੇ ਵੀ ਕਾਬੂ ਪਾਇਆ ਹੋਇਆ ਪੁਲਿਸ ਨੇ 2 ਦਿਨਾਂ ਦਾ ਸਾਡਾ ਚੰਗਾ ਸਾਥ ਦਿੱਤਾ ਆਮ ਲੋਕਾਂ ਦਾ ਇਹ ਨਾ ਹੋਵੇ ਇਹਨਾਂ ਦਾ ਇਹ ਵੀ ਨਹੀਂ ਪਤਾ ਵੀ ਜੇ ਉਹਨੂੰ ਚੰਗਾ ਕਹਿ ਦਈਏ ਤਾਂ ਉਹਨੂੰ ਬਦਲ ਦੇਣ ਤੜਕੇ ਕਿਉਂਕਿ ਸੂਦਨ ਸਾਹਿਬ ਨੂੰ 3 ਮਹੀਨਿਆਂ 'ਚ ਬਦਲਤਾ ਸੂਦਨ ਨੇ ਕਹਿਤਾ ਮੈਂ ਕੋਈ ਕਾਗਜ਼ ਰੱਦ ਨਹੀਂ ਕਰਨਾ ਮੈਂ ਗਲਤ ਕੰਮ ਨਹੀਂ ਕਰਨਾ ਮੈਂ ਔਨ ਮੈਰਿਟ ਕਰੂੰਗਾ ਟੌਪ ਦਾ DC ਸੀਗਾ ਨੌਜਵਾਨ ਉਸ ਸਾਥੀ ਲੇਕਿਨ ਇਹਨਾਂ ਨੇ ਜਾਣ ਕੇ ਇਹੋ ਜਿਹਾ ਬੰਦਾ ਲਿਆਉਣਾ ਕਿਉਂਕਿ ਹੋਰ IAS ਲੱਗਣ ਲਈ ਤਿਆਰ ਨਹੀਂ ਡਾਇਰੈਕਟ ਜਿਹੜੇ ਪਿੰਡਾਂ 'ਚ ਹੁਣ ਇਲੈਕਸ਼ਨ ਹੋਣਗੇ ਉੱਥੇ ਤੁਸੀਂ ਫਾਈਟ ਕਰੋਗੇ ਪੂਰਾ ਫਾਈਟ ਨਹੀਂ ਕਰਾਂਗੇ ਸਾਰੇ ਪਿੰਡ ਜਿੱਤ ਕੇ ਆਵਾਂਗੇ 30 ਪਿੰਡ 52 'ਚੋਂ ਮਾਲਕੋ 30 ਦਾ ਅੜਾਈ ਦਿੱਤੇ ਨਾ ਮਤਲਬ 30 ਤਾਂ ਮੈਂ ਜਿੱਦਾਂ ਹੀ ਸੀ ਜਿਹੜੇ ਅੜਾਏ ਆ ਜੀ ਇਹ ਜਿਹੜਾ ਜਲੰਧਰ ਵਾਲੀ ਭਾਜੀ ਹੈ ਗਿੱਦੜ ਦਾ ਮੋੜ ਕੇ ਭੇਜੂਗਾ ਭਗਵੰਤ ਮਾਨ ਥੈਂਕ ਯੂ ਓਕੇ ਸਰ ਮਾਈਕ ਲੈ ਲਓ